जां सानूं तरीका दस दिओ वी असीं किवें 100 रुपए दे विच केबल ऑपरेटर जिहड़ा ओह कस्टमर नूं 100 रुपए दे विच केबल दिखा दिओ। जिवें हुण साडे सीएम साहब ने कुछ सोचिया होऊगा, जिहड़ा उन्होंने 100 रुपया केबल टीवी का रेट अनाउंस करता, जिहड़ा कि इंपोसीबल आ, दुनिया के मतलब कितने भी नहीं हो सकता सारे हिंदुस्तान के। उस तो बाद अज GST साढ़े ते लगा होया 18%। इस तरह एक बार साहब बेअंत सिंह की सरकार वेले भी 50% टैक्स जिहड़ा वो केबल टीवी ऑपरेटर की कलैक्शन के उत्ते लाता गया सी। उदों भी असी एसोसीएशन वालों एजीटेशन की, सारे लीडर साहबान मिले, तो उस तो बाद साडा जिहड़ा टैक्स आ जिहड़ा लमसम लगा। तो जिहड़े DTH वाले चैनल आ, वह भी तो मीडिया घराणियां दे ही आ। त्रासदी ये आ कि केबल टीवी ऑपरेटर अज तक ना तो किसी समॉल स्केल इंडस्ट्री के रजिस्टर किया गया, ना किसी बैंक ने केबल ऑपरेटर लोन दिता, ना किसी इंश्योरेंस ने किसी केबल ऑपरेटर सानू जिहड़ा इंश्योर किया। साडियां किवें वायरां जिहड़ियां सड़कां दे उत्ते पईयां होईयां ते किन्नी इनसिक्योरिटी दे विच असीं लोकां नूं जिहड़ी इह सर्विस दिंदे आ। भाई साहब इमेजिन करके देखो किन्ने हजार करोड़ की जिहड़ी इंडस्ट्री आ केबल ऑपरेटर ने खड़ी करती। 10-20% 25% लोगों ने भी वो पैसे रोक ले, उस तो बाद तो घाटा पै जूगा, किवें सर्वाइव करूगा जी केबल ऑपरेटर। जे मैं लीडर की भाषा के कह तो सही मिनट के साथ मतलब मैं वो वर्ड नहीं वरतना चाहता, पल्ले कुछ भी नहीं पिया। तो शब्द ये अगों सानू सुनन मिले कि केबल ऑपरेटर एक माफिया, सारी जिंदगी ला के असी तिल तिल करके इतों तक पहुँचे हाँ। साढ़े होर भी अहुदेदार इत्थे मौजूद ने, सारे पंजाब दे विच्चों ही रिप्रजेंटेटिव आए हुए आ, हुण सारे जने इत्थे बैठ नहीं सकते इस करके थोड़े जिहड़े बंदे आ वी साइड ते बैठे। मैं दसना ये चाहुंना सब तो पहला कि असी ये इंडस्ट्री 1990 तो आलमोस्ट सारे केबल ऑपरेटर भरा चला रहे हैं, जदों के कोई भी रेगूलेट नहीं सी करता इस इंडस्ट्री नूं, ते तुहानूं सारयां नूं पता भी असी ये केबल टीवी इंडस्ट्री किवें बनाई आ। साढ़े सारयां दे उदों मुछ फुटदी सी, अज दाढ़ियां चिट्टियां हो गईयां, साढ़े बच्चे उदों वड्डे हो गए जिद्दियां ने असी ये केबल शुरू कीती सी। अज समझ लो तुसीं आलमोस्ट 31-32 साल हो गए सानूं केबल टीवी इंडस्ट्री चलाउंदिआं नूं। जिन्हां लोकां ने भी अज तो 30-31 साल पहलां आपदा कैरियर स्टार्ट कीता सी, किसी ने पोलीटिकल कैरियर स्टार्ट किया, तो अज वो किहड़े-किहड़े अहुदिआं दे उत्ते पहुँचे हुए आ, अपने आप ही लीडर साहबान सारे देख सकते हैं कि अज तो 31 साल पहला जी उन्होंने वर्करी स्टार्ट की, कोई मैंबर पंचायत बनया, कोई MC बनया, अज कोई MP बनया होया, कोई MLA बनया होया, कोई मिनिस्टर बनया होया, कोई CM बनया होया, कोई PM बनया होया। तो 31 साल पहला तो असी भी ये इंडस्ट्री स्टार्ट की, साढ़े नाल के जिन्हों दोस्तों मित्रों ने कोई कपड़े का काम करता सी, कोई शूआ का काम करता सी, अज वो भी वड्डे वड्डे शोरूमों के मालक बने बैठे आ। असी ये केबल टीवी इंडस्ट्री हमेशा ही इस तरह मतलब साड़ी त्रासदी रही है कि इनसिक्योरिटी के असी केबल टीवी इंडस्ट्री चलाई। पहला भी एक बार जिमें हुण साढ़े CM साहब ने कुछ सोचा होगा, जिहड़ा उन्होंने 100 रुपया केबल टीवी का रेट अनाउंस करता, जिहड़ा कि इंपोसीबल आ, दुनिया के मतलब कितने भी नहीं हो सकता सारे हिंदुस्तान के। इस तरह एक बार साहब बेअंत सिंह की सरकार वेले भी 50% टैक्स जिहड़ा वो केबल टीवी ऑपरेटर की कलैक्शन के उत्ते लाता गया सी। उदों भी असी एसोसीएशन वालों एजीटेशन की, सारे लीडर साहबान नूं मिले, तो उस तो बाद साडा जिहड़ा टैक्स आ वो जिहड़ा लमसम लगा। उस तो बाद अज GST साढ़े ते लगा होया 18%। त्रासदी ये आ कि केबल टीवी ऑपरेटर अज तक ना तो किसी समॉल स्केल इंडस्ट्री के रजिस्टर किया गया, ना किसी बैंक ने केबल ऑपरेटर लोन दिता, ना किसी इंश्योरेंस ने किसी केबल ऑपरेटर सानू जिहड़ा इंश्योर किया। साडियां किवें वायरां जिहड़ियां सड़कां दे उत्ते पईयां होईयां,
ਤੇ ਕਿੰਨੀ ਇਨਸਕਿਉਰਿਟੀ ਦੇ ਵਿੱਚ ਅਸੀਂ ਲੋਕਾਂ ਨੂੰ ਜਿਹੜੀ ਇਹ ਸਰਵਿਸ ਦਿੰਦੇ ਹਾਂ। ਭਾਈ ਸਾਹਿਬ ਇਮੈਜਿਨ ਕਰਕੇ ਦੇਖੋ ਕਿੰਨੇ ਹਜ਼ਾਰ ਕਰੋੜ ਦੀ ਜਿਹੜੀ ਇੰਡਸਟਰੀ ਆ ਕੇਬਲ ਆਪਰੇਟਰ ਨੇ ਖੜੀ ਕਰਤੀ, ਤੇ ਕੇਬਲ ਆਪਰੇਟਰ ਨੂੰ ਉਹਦੇ ਚੋਂ ਮਿਲਿਆ ਕੀ? ਜੇ ਮੈਂ ਲੀਡਰਾਂ ਦੀ ਭਾਸ਼ਾ ਦੇ ਵਿੱਚ ਕਹਾਂ ਤਾਂ ਸਹੀ ਮਿਹਨਤ ਦੇ ਵਿੱਚ ਸਾਡੇ, ਮਤਲਬ ਮੈਂ ਉਹ ਵਰਡ ਨਹੀਂ ਵਰਤਣਾ ਚਾਹੁੰਦਾ, ਪੱਲੇ ਕੁਛ ਵੀ ਨਹੀਂ ਪਿਆ। ਤੇ ਸ਼ਬਦ ਇਹ ਅੱਗੋਂ ਸਾਨੂੰ ਸੁਣਨ ਨੂੰ ਮਿਲਿਆ ਕਿ ਕੇਬਲ ਆਪਰੇਟਰ ਇੱਕ ਮਾਫੀਆ। ਸਾਰੀ ਜ਼ਿੰਦਗੀ ਲਾ ਕੇ ਅਸੀਂ ਤਿਲ ਤਿਲ ਕਰਕੇ ਇੱਥੋਂ ਤੱਕ ਪਹੁੰਚੇ ਹਾਂ, ਕਿਵੇਂ ਅਸੀਂ ਤਾਰਾਂ ਪਾਈਆਂ, ਕੀ ਕੁਛ ਕੀਤਾ, ਅੱਜ ਸਾਰੇ ਕਿਵੇਂ ਵਾਇਰ ਪਈ ਹੋਈ ਆ, ਕਿਵੇਂ ਸਾਡਾ ਮਤਲਬ ਲੋਕਾਂ ਤੱਕ ਅਸੀਂ ਸਰਵਿਸ ਪਹੁੰਚਾਉਂਦੇ ਹਾਂ, ਕਿੰਨੇ ਡਿਪਾਰਟਮੈਂਟਾਂ ਨੂੰ ਡੀਲ ਕਰਨਾ ਪੈਂਦਾ, ਉਹਦੇ ਬਾਵਜੂਦ ਵੀ ਸਰਕਾਰ ਵੱਲੋਂ ਸਹੂਲਤ ਸਾਨੂੰ ਕੋਈ ਨਹੀਂ, ਉਲਟਾ 18% GST ਸਾਡੇ 'ਤੇ ਲੱਗਾ। ਅੱਜ ਜੇ ਰੈਵੀਨਿਊ ਦੀ ਮੈਂ ਗੱਲ ਕਰਾਂ, ਹਜ਼ਾਰਾਂ ਕਰੋੜ ਨਹੀਂ ਲੱਖਾਂ ਕਰੋੜ ਰੁਪਈਆ ਜਿਹੜਾ ਕੇਬਲ TV ਇੰਡਸਟਰੀ ਤੋਂ ਅਲੱਗ ਅਲੱਗ ਥਾਵਾਂ ਦੇ ਉੱਤੇ ਜਿਹੜਾ ਕਲੈਕਟ ਕੇਬਲ ਆਪਰੇਟਰ ਕਰਦਾ, ਚਾਹੇ ਉਹ ਪੈਸਾ ਬ੍ਰੌਡਕਾਸਟਰ ਕੋਲ ਜਾਂਦਾ, ਚਾਹੇ ਉਹ ਪੈਸਾ MSO ਕੋਲ ਜਾਂਦਾ, ਚਾਹੇ ਸਰਕਾਰ ਕੋਲ ਜਾਂਦਾ GST ਦੇ ਰੂਪ 'ਚ। ਜੇ ਤੁਸੀਂ GST ਦੀ ਟੋਟਲ ਕਲੈਕਸ਼ਨ ਇੰਡੀਆ ਦੀ ਦੇਖੋ ਤਾਂ ਹਜ਼ਾਰਾਂ ਕਰੋੜ ਰੁਪਇਆ ਟੋਟਲ GST ਦੀ ਕਲੈਕਸ਼ਨ ਬਣਦੀ ਆ। ਜੇ ਪੰਜਾਬ ਦੀ ਕਲੈਕਸ਼ਨ ਲੈਣੀ ਆ ਤੁਸੀਂ ਤਾਂ ਇਕੱਲੇ ਪੰਜਾਬ ਦੇ ਵਿੱਚ GST ਦਾ ਕਿੰਨਾ ਸ਼ੇਅਰ ਆਉਂਦਾ, ਇਹ ਆਪਣੇ ਫਾਈਨਾਂਸ ਮਿਨਿਸਟਰ ਸਾਹਿਬ ਤੁਹਾਨੂੰ ਜ਼ਿਆਦਾ ਚੰਗੀ ਤਰ੍ਹਾਂ ਸਾਡੇ ਨਾਲ ਦੱਸ ਸਕਦੇ। ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਅੱਜ ਜੋ ਅਸੀਂ ਕੇਬਲ TV ਦਾ ਲੋਕਾਂ ਤੋਂ ਚਾਰਜ ਕਰਦੇ ਹਾਂ, ਆਲਮੋਸਟ 50-55 ਰੁਪਈਏ ਉਹ 'ਚੋਂ GST ਨੂੰ ਹੀ ਚਲਾ ਜਾਂਦਾ। ਜਿਹੜਾ ਸਾਡੀ ਕੇਬਲ ਹੁਣ ਆਪਾਂ ਮੁੱਦੇ ਦੀ ਗੱਲ ਕਰੀਏ, ਜਿਹੜਾ 100 ਰੁਪਇਆ ਇਹਨਾਂ ਨੇ ਕੇਬਲ TV ਦਾ ਅਨਾਊਂਸ ਕਰਤਾ CM ਸਾਹਿਬ ਨੇ, ਮੈਂ ਹੱਥ ਜੋੜ ਕੇ ਬੇਨਤੀ ਉਹਨਾਂ ਨੂੰ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਇੱਕ ਤਾਂ ਇਹਦਾ ਨੋਟੀਫਿਕੇਸ਼ਨ ਜ਼ਰੂਰ ਕਰੋ। ਤੁਸੀਂ ਜਵਾਨੀ ਕਲਾਮੀ ਸਟੇਜਾਂ ਦੇ ਉੱਤੇ ਚੜ੍ਹ ਕੇ ਕਹਿਤਾ ਕਿ ਅਸੀਂ 100 ਰੁਪਏ ਦੇ ਵਿੱਚ ਕੇਬਲ ਦੇਵਾਂਗੇ, ਨਹੀਂ ਤਾਂ ਗਾਹਕ ਆਏ ਕੇਬਲ ਆਪਰੇਟਰ ਨੂੰ ਇਹ ਕਵੇ ਉਹ ਕਵੇ ਜੋ ਵੀ ਕਹਿਣਾ ਚਾਹੁੰਦੇ ਨੇ ਉਹ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਦਾ ਨੋਟੀਫਿਕੇਸ਼ਨ ਜਾਰੀ ਕਰੋ। ਠੀਕ ਹੈ ਜੀ, ਉਹ ਤੋਂ ਸਾਨੂੰ ਵੀ ਪਤਾ ਲੱਗੇ ਕਿ ਅਸੀਂ 100 ਰੁਪਏ ਦੀ ਕੇਬਲ ਕਿਵੇਂ ਦਿਖਾ ਸਕਦੇ ਹਾਂ ਜਾਂ ਕੋਈ ਹੋਰ ਕਿਵੇਂ 100 ਰੁਪਏ ਦੀ ਕੇਬਲ ਦੇ ਸਕਦਾ। ਪਹਿਲੀ ਗੱਲ ਤਾਂ ਇਹ ਜਿਹੜਾ ਮੁੱਦਾ, ਇਹਦਾ ਰੇਟ ਫਿਕਸ ਕਰਨ ਦਾ ਮੁੱਦਾ, ਉਹ ਸੈਂਟਰ ਗੌਰਮੈਂਟ ਦਾ IB ਮਿਨਿਸਟਰੀ ਵੱਲੋਂ ਜਿਹੜੀ ਟਰਾਈ ਰੈਗੂਲੇਟ ਕਰਦੀ ਆ ਕੇਬਲ TV ਇੰਡਸਟਰੀ ਨੂੰ, ਟਰਾਈ ਰੈਗੂਲੇਟ ਕਰਦੀ ਆ ਟੈਲੀਫੋਨ ਦੀ ਜਿਹੜੀ ਸਾਰੇ, ਚਾਹੇ ਉਹ ਮੋਬਾਈਲ ਆ ਅਤੇ ਚਾਹੇ ਉਹ ਲੈਂਡਲਾਈਨ ਆ ਅਤੇ ਚਾਹੇ ਆਪਣਾ ਸਾਰਾ ਸੋਸ਼ਲ ਮੀਡੀਆ ਨੈੱਟ ਆ, ਟਰਾਈ ਰੈਗੂਲੇਟ ਕਰਦੀ ਆ। ਅਤੇ ਟਰਾਈ ਵੱਲੋਂ ਇੱਕ ਰੇਟ ਤੈਅ ਕੀਤੇ ਗਏ ਆ ਕੇਬਲ ਦੇ, ਜਿਹਦੇ ਤਹਿਤ ਕੇਬਲ TV ਆਪਰੇਟਰ 130 ਰੁਪਏ ਫਰੀ ਟੂ ਏਅਰ ਚੈਨਲਾਂ ਦੇ ਕਲੈਕਟ ਕਰ ਸਕਦਾ ਕਸਟਮਰ ਤੋਂ, GST ਵੱਖਰਾ 130 ਰੁਪਏ ਪਲੱਸ GST। ਉਹਦੇ ਵਿੱਚ ਵੀ ਟਰਾਈ ਨੇ ਸ਼ੇਅਰ ਡਿਫਾਈਨ ਕੀਤਾ ਹੋਇਆ ਜਿਹਦੇ ਵਿੱਚੋਂ ਸਿਰਫ 45 ਰੁਪਏ ਕੇਬਲ ਆਪਰੇਟਰ ਦੇ ਆ, 45% ਅਤੇ 55% ਜਿਹੜਾ ਉਹ MSO ਦਾ, ਜੇ MSO ਜਿਹੜਾ ਸਾਰੇ ਚੈਨਲ ਸਿਗਨਲਾਂ ਨੂੰ ਬਾਈ ਏਅਰ ਕਲੈਕਟ ਕਰਦਾ, ਅਤੇ ਅੱਗੇ ਉਹ ਜਿਵੇਂ ਸਿਟੀ ਕੇਬਲ ਆ, ਵਿਨ ਕੇਬਲ ਆ, ਡਿਨ ਕੇਬਲ ਆ, ਫਾਸਟ ਵੇ ਆ, ਇਸ ਲਾਈਕ ਹਾਂਜੀ ਮਲਟੀ ਸਿਸਟਮ ਆਪਰੇਟਰ, ਹਾਂਜੀ ਜਿਹੜਾ 45% ਸ਼ੇਅਰ ਆ ਉਹ ਆਲਮੋਸਟ 65 ਰੁਪਏ ਜਿਹੜਾ ਉਹ ਕੇਬਲ ਆਪਰੇਟਰ ਦੇ ਹੱਥ 'ਚ ਆਉਂਦਾ, ਉਹ ਜਿਹੜਾ 65 ਰੁਪਏ ਕੇਬਲ ਆਪਰੇਟਰ ਦੇ ਹੱਥ 'ਚ ਆਉਂਦਾ ਉਹਦੇ 'ਚੋਂ ਹੀ ਉਹਨੇ ਕੇਬਲ ਆਪਰੇਟਰ ਨੇ ਆਪਣਾ ਜਿਹੜਾ ਉਹ ਸਾਰਾ, ਚਾਹੇ ਉਹਦੀ ਦੁਕਾਨ ਆ, ਉਹਦਾ ਦਫ਼ਤਰ, ਉਹਦਾ ਕਿਰਾਇਆ, ਉਹਦਾ ਬਿਜਲੀ ਦਾ ਬਿੱਲ, ਉਹਦਾ ਜਨਰੇਟਰ ਦਾ ਤੇਲ ਆ, ਉਹਦੇ ਟੈਲੀਫੋਨ ਦੇ ਖਰਚੇ, ਉਹਦੇ ਸਕੂਟਰ ਮੋਟਰਸਾਈਕਲ ਦੇ ਤੇਲ ਦੇ ਖਰਚੇ, ਉਹਦੀ ਲੇਬਰ ਦੇ ਖਰਚੇ, ਜੋ ਉਹਨੇ ਨੈੱਟਵਰਕ ਵਿਛਾਇਆ ਉਹਦੀ ਡੈਪਰੀਸ਼ੀਏਸ਼ਨ, ਉਹ ਆਲਮੋਸਟ 2-3 ਸਾਲਾਂ ਬਾਅਦ ਜਿਹੜਾ ਨੈੱਟਵਰਕ ਦਾ ਸਮਾਨ ਚੇਂਜ ਕਰਨਾ ਪੈਂਦਾ, ਉਹ ਜੇ ਸਾਰੇ ਖਰਚੇ ਗਿਣ ਲੈਂਦੇ ਹਾਂ, ਸਾਨੂੰ ਤਾਂ 65 ਰੁਪਏ ਦੇ ਵਿੱਚ ਸਰਵਾਈਵ ਕਰਨਾ ਹੀ ਮੁਸ਼ਕਲ ਹੋਇਆ ਪਿਆ ਅੱਜ ਦੀ ਘੜੀ। ਕਿਹਦੀ ਮਿਹਨਤ ਮੁਸੱਜਤ ਕਰੀਏ ਸਾਨੂੰ ਸਮਝ ਨਹੀਂ ਆਉਂਦੀ ਵੀ ਟਰਾਈ ਨੂੰ ਕਿਵੇਂ ਅਸੀਂ ਜਾ ਕੇ ਮੈਨੇਜ ਕਰੀਏ, ਕਿਉਂਕਿ ਉੱਥੇ ਬ੍ਰੌਡਕਾਸਟਰ ਜਿਹੜਾ ਉਹ ਬਹੁਤ ਵੱਡਾ, ਉਹ ਮੀਡੀਆ ਕੰਟਰੋਲ ਕਰਦਾ, ਜਿਹੜਾ ਸੈਂਟਰ ਗੌਰਮੈਂਟ ਆ ਜਾਂ ਟਰਾਈ ਆ ਉਹ ਵੀ ਬ੍ਰੌਡਕਾਸਟਰ ਦੀ ਗੱਲ ਪਹਿਲਾਂ ਸੁਣਦੀ, ਕੇਬਲ ਆਪਰੇਟਰ ਦੀ ਗੱਲ ਕੋਈ ਨਹੀਂ ਸੁਣਦਾ, ਕਿਉਂਕਿ ਸਾਡੀ ਉਸ ਲੈਵਲ ਦੀ ਸਟਰੈਂਥ ਨਹੀਂ, ਨਾ ਮਸਲ ਪਾਵਰ ਦੀ ਨਾ ਮਨੀ ਪਾਵਰ ਦੀ। ਉੱਤੇ ਮੀਡੀਆ ਜਿਹੜਾ ਬ੍ਰੌਡਕਾਸਟਰ ਆ ਜਿਹੜਾ ਉਹ ਆਪਦੇ ਮੁਤਾਬਕ ਉਹਨੇ ਟਰਾਈ ਤੋਂ ਕਾਨੂੰਨ ਪਾਸ ਕਰਵਾਇਆ, 130 ਰੁਪਏ ਜਿਹੜਾ ਸਾਨੂੰ ਫਰੀ ਟੂ ਏਅਰ ਚੈਨਲਾਂ ਦਾ ਮਿਲਦਾ, ਉਹਦੇ ਤੋਂ ਬਾਅਦ ਕਸਟਮਰ ਜਿੰਨੇ ਚੈਨਲ ਪੇ ਚੈਨਲ ਦੇਖਣਾ ਚਾਹੁੰਦਾ, ਕੋਈ ਵੀ ਕਸਟਮਰ ਜਿੰਨੇ ਪੇ ਚੈਨਲ ਦੇਖਣਾ ਚਾਹੁੰਦਾ, ਚਾਹੇ ਉਹ 10 ਰੁਪਏ ਦਾ ਚੈਨਲ ਆ, ਚਾਹੇ ਉਹ 30 ਰੁਪਏ ਦਾ ਚੈਨਲ ਆ, ਉਹਦਾ 20% ਕੇਬਲ ਆਪਰੇਟਰ ਨੂੰ ਮਿਲਣਾ।
ਉਹਦੇ ਵਿੱਚੋਂ ਵੀ ਜਿਹੜਾ 20% ਮਿਲਦਾ ਉਹਦੇ ਚੋਂ ਵੀ 10% ਜਿਹੜਾ MSO ਦਾ ਤੇ 10% ਕੇਬਲ ਆਪਰੇਟਰ ਦਾ। ਫਰਜ਼ ਕਰ ਲਓ ਕਿਸੇ ਨੇ 100 ਰੁਪਏ ਦੇ ਚੈਨਲ ਦੇਖੇ ਉਹਦੇ ਚੋਂ ਕੇਬਲ ਆਪਰੇਟਰ ਨੂੰ 10 ਰੁਪਏ ਮਿਲਣੇ ਆ। ਜੇ 65 ਰੁਪਏ ਕੇਬਲ ਟੀਵੀ ਆਪਰੇਟਰ ਨੂੰ ਫ੍ਰੀ ਟੂ ਏਅਰ ਚੈਨਲ ਵਾਲੇ 130 ਰੁਪਈਆਂ ਚੋਂ ਮਿਲੇ ਤਾਂ ਦੂਜੇ 100 ਰੁਪਏ ਦੇ ਵਿੱਚੋਂ ਉਹਨੂੰ 10 ਰੁਪਏ ਹੋਰ ਮਿਲੇ। ਜੇ ਕਿਸੇ ਕਸਟਮਰ ਨੇ 200 ਰੁਪਏ ਦੇ ਮਤਲਬ 150 ਰੁਪਏ ਦੇ ਜਾਂ 200 ਰੁਪਏ ਦੇ ਚੈਨਲ ਦੇਖੇ ਤਾਂ ਕੇਬਲ ਆਪਰੇਟਰ ਨੂੰ 15-20 ਰੁਪਈਏ ਹੋਰ ਮਿਲੇ, 65 ਰੁਪਏ ਦੇ ਨਾਲ ਐਡ ਹੋ ਗਏ। ਤੇ 65 ਰੁਪਏ ਜਮ੍ਹਾਂ 15-20 ਰੁਪਈਏ ਲਾ ਲਈਏ ਤਾਂ ਟੋਟਲ ਜਿਹੜਾ ਬਣਿਆ ਉਹ 80-85 ਰੁਪਈਏ ਬਣਿਆ। ਹੁਣ 80-85 ਦੇ ਵਿੱਚੋਂ ਕੇਬਲ ਆਪਰੇਟਰ ਜਿਹਨੂੰ ਕਹਿੰਦੇ ਨਾ ਕੀ ਗੰਜੀ ਨਹਾਊ ਤੇ ਕੀ ਨਿਚੋੜੂ, ਵੀ ਕੇਬਲ ਆਪਰੇਟਰ ਉਹ 'ਚੋਂ ਕਿਹੜਾ ਕਿਹੜਾ ਖਰਚਾ ਕੱਢੂਗਾ, ਕਿਹੜੀ ਆਪਦੀ ਉਹ ਮੇਨਟੀਨੈਂਸ ਕਰੂਗਾ, ਕਿਹੜੇ ਉਹ ਸਰਕਾਰ ਦੇ ਜਿਹੜੇ ਟੈਕਸ ਲਾਏ ਆ GST ਉਹਨਾਂ ਅਕਾਊਂਟੈਂਟਾਂ ਦੀ ਫੀਸ ਦੇਊਗਾ, ਕਿਹੜੇ ਉਹ CA ਦੀ ਫੀਸ ਦੇਊਗਾ, ਕਿਹੜੇ ਉਹ ਵਕੀਲ ਕਰੂਗਾ ਜਦੋਂ ਕੱਲ੍ਹ ਨੂੰ ਕੇਸ ਲੱਗ ਜਾਂਦੇ ਆ। ਤਾਂ ਸਮਝ ਨਹੀਂ ਆਉਂਦੀ ਵੀ ਕੇਬਲ ਟੀਵੀ ਆਪਰੇਟਰ ਕੀ ਕਰੇ ਅਤੇ ਕੀ ਨਾ ਕਰੇ। ਟਰਾਈ ਨੇ ਵੀ ਕਾਨੂੰਨ ਇਸ ਤਰੀਕੇ ਦੇ ਬਣਾ ਤੇ, ਅੱਜ ਸਾਡੀ ਜਿਹੜੀ ਕੇਬਲ ਟੀਵੀ ਇੰਡਸਟਰੀ ਆ ਭਰਾਵੋ ਇਹ ਮਰਨ ਦੇ ਕਗਾਰ 'ਤੇ ਆ। ਇਹ ਕੋਈ ਬਹੁਤ ਲੰਬਾ ਇਹਦਾ ਸਰਵਾਈਵਲ ਨਹੀਂ ਹੈਗਾ ਕੇਬਲ ਟੀਵੀ ਇੰਡਸਟਰੀ ਦਾ, ਕਿਉਂਕਿ ਟਰਾਈ ਨੇ ਵੀ ਕਾਨੂੰਨ ਸੈਂਟਰ ਗੌਰਮੈਂਟ ਦੇ ਤਹਿਤ ਐਸੇ ਬਣਾ ਤੇ ਜਿਹਦੇ ਵਿੱਚ DTH ਪ੍ਰਮੋਟ ਹੋ ਰਿਹਾ। ਅੱਜ ਵੀ ਜੋ ਆ 100 ਰੁਪਏ ਵਾਲੀ ਆਵਾਜ਼ ਕੱਢਤੀ CM ਸਾਹਿਬ ਨੇ, ਇਹਦੇ 'ਚ ਕੇਬਲ ਆਪਰੇਟਰ ਬਚੇ ਚਾਹੇ ਨਾ ਬਚੇ ਪਰ DTH ਜ਼ਰੂਰ ਰੱਜ ਜੂਗਾ। ਜਿਹੜਾ DTH ਆ ਮੋਸਟਲੀ ਬ੍ਰੌਡਕਾਸਟਰ ਦਾ DTH ਜਿਹੜਾ ਸਾਰੇ ਬ੍ਰੌਡਕਾਸਟਰ ਆ ਤਕਰੀਬਨ, ਜਿਹੜਾ ਕੋਈ ਰਿਲਾਇੰਸ ਦਾ, ਕੋਈ GTV ਵਾਲਿਆਂ ਦਾ, DISH TV, ਕੋਈ Star TV ਵਾਲਿਆਂ ਦਾ, ਟਾਟਾ ਸਕਾਈ, ਕੋਈ ਰਿਲਾਇੰਸ ਵਾਲਿਆਂ ਦਾ, ਠੀਕ ਹੈ ਜੀ, ਉਹ ਸਾਰਾ ਬ੍ਰੌਡਕਾਸਟਰ ਆ ਉਹੀ DTH ਆ। ਜਿਹੜਾ ਇਹ ਅਨਾਊਂਸਮੈਂਟ ਆ ਗਾਹਕ ਪੈਸਾ ਨਹੀਂ ਦੇਊਗਾ, ਕੇਬਲ ਆਪਰੇਟਰ ਘਰੋਂ ਚਲਾ ਨਹੀਂ ਸਕਦਾ। ਇਹ ਅਨਾਊਂਸਮੈਂਟ ਐਸੀ ਆ ਵੀ ਆਪਾਂ ਪੈਟਰੋਲ ਪੰਪ ਵਾਲੇ ਨੂੰ ਕਹੀਏ ਵੀ ਤੂੰ 10 ਰੁਪਈਏ ਤੇਲ ਪਾ ਅਤੇ ਗਾਹਕਾਂ ਨੂੰ ਕਹੀਏ 10 ਰੁਪਈਆਂ ਤੋਂ ਵੱਧ ਪੈਟਰੋਲ ਦੇ ਤੇਲ ਦੇ ਪੈਸੇ ਨਹੀਂ ਦੇਣੇ, ਤਾਂ ਕਿਵੇਂ ਪੈਟਰੋਲ ਪੰਪ ਵਾਲਾ ਤੇਲ ਪਾ ਦੂ ਜੀ 10 ਰੁਪਈਆਂ? ਤੁਸੀਂ ਸਮਝਾ ਦਿਓ ਸਾਰੇ ਭਰਾ। ਹੋਊਗਾ ਕੀ ਵੀ ਜਿਹੜਾ ਕੇਬਲ ਆਪਰੇਟਰ ਨੂੰ ਪੈਸੇ ਨਹੀਂ ਮਿਲਣਗੇ ਉਹ ਮਾਰੀ ਦਾ ਚੈਨਲ ਬੰਦ ਕਰੂਗਾ, ਕਿਉਂਕਿ ਉਹ 200 ਰੁਪਈਆ ਜੇਬ 'ਚੋਂ ਪਾ ਕੇ ਚੈਨਲ ਕਿਵੇਂ ਦਿਖਾ ਦੂ? ਘੱਟੋ ਘੱਟ 200 ਰੁਪਈਆ ਪੇ ਚੈਨਲਾਂ ਦੇ ਫੀਸ ਜਾਣੀ ਆ, ਕਿਵੇਂ ਪਾ ਦੂ? GST ਵੱਖਰਾ ਹੋਊਗਾ ਕੀ? ਗਾਹਕ ਲੜੂਗਾ, ਕੇਬਲ ਵਾਲਾ ਕੇਬਲ ਬੰਦ ਕਰੂਗਾ, ਕਸਟਮਰ ਜਿਹੜਾ ਉਹ DTH 'ਤੇ ਸ਼ਿਫਟ ਹੋ ਜੂ। ਅਲਟੀਮੇਟਲੀ ਗੇਮ ਆਹ, ਇਹਦੇ 'ਚ ਮੀਡੀਆ ਨੂੰ ਜਿਹੜਾ ਬ੍ਰੌਡਕਾਸਟਰ ਮੀਡੀਆ ਚਲਾਉਂਦਾ ਉਹਦਾ ਖੱਟ ਜੂਗਾ। ਪਹਿਲਾਂ ਟਰਾਈ ਨੇ ਮਾਰਤਾ ਕੇਬਲ ਆਪਰੇਟਰ ਅਤੇ ਹੁਣ ਆਪਣੀ ਸਰਕਾਰ ਜਿਹੜੀ ਆ ਸਟੇਟ ਗੌਰਮੈਂਟ, ਜਦਕਿ ਇਹ ਸਟੇਟਮੈਂਟ ਗੌਰਮੈਂਟ ਦਾ ਜਿਹੜਾ ਅਧਿਕਾਰ ਖੇਤਰ ਹੀ ਹੈ ਨਹੀਂ ਕਿ ਕੇਬਲ TV ਦਾ ਰੇਟ ਫਿਕਸ ਕਰੇ। ਅਸੀਂ ਤਾਂ ਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਕਿਰਪਾ ਕਰਕੇ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤਾਂ ਜੋ ਅਸੀਂ ਜਾ ਕੇ ਟਰਾਈ ਨੂੰ ਤਾਂ ਪੁੱਛ ਸਕੀਏ ਬਾਈ ਜੀ ਦੱਸੋ ਕਿਵੇਂ ਦਈਏ 100 ਰੁਪਏ 'ਚ, ਜਾਂ ਅਸੀਂ ਕਿਤੇ ਜਾ ਕੇ ਕਹਿ ਤਾਂ ਜ਼ਬਾਨੀ ਅਨਾਊਂਸਮੈਂਟ ਕਰਤੀ, ਲੋਕਾਂ ਨਾਲ ਲੜਨ ਨੂੰ ਥਾਂ ਬਣਾ ਦਾ ਸਾਡਾ। ਸਰਕਾਰ ਨੇ ਤਾਂ ਜਿਹੜੇ ਅੱਜ ਕੇਬਲ ਆਪਰੇਟਰ ਆ 30-35 ਹਜ਼ਾਰ ਪਰਿਵਾਰ ਜੁੜਿਆ ਹੋਇਆ ਇਹਦੇ ਨਾਲ, 20-25 ਹਜ਼ਾਰ ਕੇਬਲ ਆਪਰੇਟਰ ਆ, ਨਾਲ ਇਹਨਾਂ ਦੇ ਗਾਂ ਜਿਹੜੇ ਵਰਕਰ ਕੰਮ ਕਰਦੇ ਆ ਉਹਨਾਂ ਦੇ ਪਰਿਵਾਰ, 30-35 ਹਜ਼ਾਰ ਪਰਿਵਾਰ ਦਾ ਅੱਜ ਰੁਜ਼ਗਾਰ ਰੋੜ ਕੇ ਧਰਤਾ। ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇਣਾ ਲੋਕਾਂ ਨੂੰ, ਇੱਕ ਪਾਸੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲਾ ਕੇ ਰੁਜ਼ਗਾਰ ਪੈਦਾ ਕੀਤਾ ਅੱਜ ਉਹਨਾਂ ਦਾ ਰੁਜ਼ਗਾਰ ਜਿਹੜਾ ਉਹ ਰੋੜਿਆ ਜਾਊ। ਬਾਈ ਜੀ ਐਵਰੇਜ 500 ਤੋਂ ਲੈ ਕੇ 1000 ਕਨੈਕਸ਼ਨ ਲਗਭਗ ਕੇਬਲ ਆਪਰੇਟਰ ਕੋਲ ਹੁੰਦਾ, ਲਗਭਗ 500 ਲਾ ਲਓ, 700 ਲਾ ਲਓ, 1000 ਲਾ ਲਓ, ਅਤੇ ਉਹਨਾਂ ਦਾ ਰੈਵੀਨਿਊ ਕੱਢ ਕੇ ਦੇਖੋ ਉਹਨਾਂ ਦੇ ਪੱਲੇ 20-25 ਹਜ਼ਾਰ ਰੁਪਈਆ ਪੈਂਦਾ। ਉਹ 20-25 ਹਜ਼ਾਰ ਰੁਪਈਏ ਨਾਲ ਬੰਦੇ ਦਾ ਪਰਿਵਾਰ ਮਸਾਂ ਚੱਲਦਾ ਯਾਰ। ਉਹ ਜੇ ਉਹਦੇ 10-20 ਘਰਾਂ ਨੇ ਵੀ ਪੈਸੇ, 10-20%, 25% ਲੋਕਾਂ ਨੇ ਵੀ ਉਹਦੇ ਪੈਸੇ ਰੋਕ ਲਏ, ਉਦੋਂ ਬਾਅਦ ਤਾਂ ਉਹਨੂੰ ਘਾਟਾ ਪੈ ਜੂਗਾ, ਕਿਵੇਂ ਸਰਵਾਈਵ ਕਰੂਗਾ ਜੀ ਕੇਬਲ ਆਪਰੇਟਰ? ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਕਿਰਪਾ ਕਰਕੇ ਇਹਨੂੰ ਤੁਸੀਂ ਰੀਮਾਈਂਡ ਕਰੋ ਜਾਂ ਸਾਨੂੰ ਤਰੀਕਾ ਦੱਸ ਦਿਓ ਵੀ ਅਸੀਂ ਕਿਵੇਂ 100 ਰੁਪਏ ਦੇ ਵਿੱਚ ਕੇਬਲ ਆਪਰੇਟਰ ਜਿਹੜਾ ਉਹ ਕਸਟਮਰ ਨੂੰ 100 ਰੁਪਏ ਦੇ ਵਿੱਚ ਕੇਬਲ ਦਿਖਾ ਦਿਓ। ਇਹਨਾਂ ਕੁਛ ਤੁਹਾਨੂੰ ਸਾਰੇ ਭਰਾਵਾਂ ਨੂੰ ਕਹਿੰਦਾ ਹੋਇਆ ਮੈਂ ਬੇਨਤੀ ਕਰਦਾ ਤੁਸੀਂ ਵੀ ਆਪਣੇ ਵੱਲੋਂ ਸਾਰੇ ਜਿਹੜੇ ਆ CM ਸਾਹਿਬ ਨੂੰ ਇਹ ਸਵਾਲ ਜ਼ਰੂਰ ਕਰੋ। ਅੱਜ ਜਿਹੜਾ ਕੇਬਲ ਆਪਰੇਟਰ 300 ਰੁਪਏ ਦੇ ਵਿੱਚ ਚੀਜ਼ ਦਿੰਦਾ, ਜਿੰਨੇ ਚੈਨਲ ਜਿੰਨਾ ਪੈਕੇਜ 300-350 ਰੁਪਏ ਦੇ ਵਿੱਚ ਦਿੰਦਾ, ਉਹੀ DTH ਜਿਹੜਾ 500-600 ਰੁਪਏ ਦੇ ਵਿੱਚ ਦੇਊਗਾ।
दे रहा अज भी दे रहा क्योंकि गाहक नूं तां लैणा पऊगा। वह केवल 100 च मिलनी नहीं, डीटीएच 500-600 च मिलेगा। उस तो बाद जिहड़ा अजे ट्राई नवा नियम लागू करन जा रही आ, जिहड़ा नवा उहदे 3 महीने का टाइम दिता सी ट्राई ने, इदू अगला जिहड़ा उन्होंने की उहनूं कहिंदे MQ2 जिहड़ा टैरिफ ऑर्डर आ जिहड़ा वह दुबारा जिहड़ा हुण लागू होना 3 महीने का टाइम दिता सानूं। ते 3 महीने जिहड़े आ सरकार दे इसे दे काल कार्यकाल दे दौरान ही पूरे हो जाने आ। ते केवल दा जिहड़ा रेट आ वह ट्राई तां होर वधा रही आ, जिहड़े पे चैनल आ सारिआं दा रेट नवां जिहड़ा उन्होंने भेजता भी आ सानूं रेट चाहीदा जे तुसीं साडा जिहड़ा चैनल लोकां नूं दिखाउणा तां, और रेट वधाए जा रहे आ, इत्थे रेट जिहड़े आ घटाए जा रहे आ। इहदे च ਇਹ ਕੁਛ ਵੀ ਪੋਸੀਬਲ ਹੋ ਸਕਦਾ ਜੀ, ਇਹਦੇ ਕੋਲ ਸਾਡੇ ਕੋਲ ਜਿਹੜੀ ਇਮੀਡੀਏਟ ਸੂਚਨਾ ਕੋਈ ਹੈ ਨਹੀਂ, ਅਤੇ ਆਪਾਂ ਬਿਨਾਂ ਅਥੈਂਟਿਕ ਗੱਲ ਤੋਂ ਕੋਈ ਗੱਲ ਜਿਹੜੀ ਆ ਉਹ ਕਰ ਨਹੀਂ ਸਕਦੇ। ਇਹ ਪੋਸੀਬਲ ਆ ਸਾਰਾ ਕੁਛ। ਬਿਲਕੁਲ ਕਰ ਰਹੀ ਹੋਊਗੀ ਜੀ। ਜਿਹੜੇ ਸਾਡੇ ਲੀਡਰ ਸਾਹਿਬਾਨ ਜਿਹੜੇ ਨੇ ਉਹ ਕਿਹੜੇ ਕਿਹੜੇ ਚੈਨਲਾਂ ਦੇ ਉੱਤੇ ਕੀ ਪ੍ਰੋਗਰਾਮ ਦਿੰਦੇ ਆ, ਅਤੇ ਕੀ ਉਹ ਨਿਊਜ਼ ਜਿਹੜੇ ਗਾਂ ਹੁਣ ਇਲੈਕਸ਼ਨ ਆਉਣੇ ਆ ਉਹਦੇ ਵਿੱਚ ਵੀ ਤਾਂ ਮੀਡੀਆ ਦੀ ਲੋੜ ਪੈਣੀ ਹੈ ਨਾ ਜੀ ਇਹਨਾਂ ਨੂੰ। ਅਤੇ ਉਹ ਜਿਹੜੇ DTH ਵਾਲੇ ਚੈਨਲ ਆ ਉਹ ਵੀ ਤਾਂ ਮੀਡੀਆ ਘਰਾਣਿਆਂ ਦੇ ਹੀ ਆ, ਅਤੇ ਅੰਡਰਸਟੈਂਡ ਹੀ ਆ। ਪਰ ਇਹ ਗੱਲ ਮੈਂ ਪ੍ਰੈਸ ਦੀ ਟੇਬਲ 'ਤੇ ਬਹਿ ਕੇ ਅਨਾਊਂਸ ਨਹੀਂ ਕਰ ਸਕਦਾ ਨਾ। ਬਿਲਕੁਲ ਨਹੀਂ ਦੇ ਸਕਦੇ ਜੀ, ਕਿਵੇਂ ਦੇਵਾਂਗੇ, ਪੋਸੀਬਲ ਹੀ ਨਹੀਂ। ਉਹ ਤਾਂ ਪੋਲੀਟੀਕਲ ਇਸ਼ੂ ਆ, ਪਤਾ ਹੀ ਆ ਜੀ ਆਪਾਂ ਨੂੰ। ਬਾਕੀ ਅਨਾਊਂਸਮੈਂਟਾਂ ਵੀ ਹੋਈਆਂ ਹੀ ਆ। ਬਾਈ ਜੀ ਜਿਹੜਾ ਨਾ ਹੁਣ ਜਦੋਂ ਤਾਂ ਚੱਲਦੀ ਸੀ ਕੇਵਲ ਆਪਣੀ ਐਨੂਅਲ ਐਨਾਲੋਗ ਚੱਲਦੀ ਸੀ ਕੇਵਲ ਆਪਣੀ, ਉਹ ਐਨਾਲੋਗ ਕੇਬਲ ਦੇ ਦੌਰਾਨ ਤਾਂ ਕੋਈ ਕੇਬਲ ਆਪਰੇਟਰ ਘੱਟ ਵੱਧ ਕਨੈਕਸ਼ਨ ਦੱਸ ਸਕਦਾ ਸੀ। ਹੁਣ ਜਿਹੜਾ ਟਰਾਈ ਦੇ ਮੁਤਾਬਕ ਡਿਜੀਟਲ ਹੋ ਗਿਆ, ਉਹ ਜਿਹੜੀ ਡਿਜੀਟਲਾਈਜੇਸ਼ਨ ਹੋਈ ਆ, ਉਹ ਕਮੇਟੀ ਦੇ ਵਿੱਚ ਵੀ ਮੈਂ ਮੈਂਬਰ ਸੀ ਜਦੋਂ ਉਹ ਖਰੜਾ ਤਿਆਰ ਹੋਇਆ। ਅਤੇ ਉਹ ਕਿਉਂ ਖਰੜਾ ਤਿਆਰ ਹੋਇਆ ਸੀ, ਉਹਦੇ ਮਗਰ 2-3 ਕਾਰਨ ਸੀ। ਇੱਕ ਤਾਂ ਬ੍ਰੌਡਕਾਸਟਰ ਦਾ ਰੈਵੀਨਿਊ, ਅਤੇ ਇੱਕ ਗੌਰਮੈਂਟ ਦਾ ਜਿਹੜਾ ਟੈਕਸ, ਉਹਨਾਂ ਨੂੰ ਲੈ ਕੇ ਡਿਜੀਟਲ ਹੋਇਆ। ਅਤੇ ਦੂਜੀ ਗੱਲ ਕੰਟੈਂਟ, ਕਿ ਦੁਨੀਆ ਦੇ ਨਾਲ ਚੱਲਣਾ, ਕੰਟੈਂਟ ਡਿਜੀਟਲ ਦੇ ਵਿੱਚ ਹੀ ਆਪਾਂ ਮੈਕਸੀਮਮ ਦੇ ਸਕਦੇ ਹਾਂ। ਉਹ ਜਿਹੜਾ ਹੁਣ DTH ਆਪਣਾ ਜਿਹੜਾ ਡਿਜੀਟਲ ਹੋ ਗਿਆ ਐਨਾਲੋਗ ਤੋਂ, ਉਹ ਤੋਂ ਕੋਈ ਵੀ ਕੇਬਲ ਆਪਰੇਟਰ ਜਾਂ ਕੋਈ ਵੀ MSO ਉਹ ਲਕਾ ਹੀ ਨਹੀਂ ਸਕਦਾ, ਕਿਸੇ ਤਰੀਕੇ ਨਾਲ ਲਕਾ ਨਹੀਂ ਸਕਦਾ ਕਿ ਉਹਦੇ ਕਿੰਨੇ ਸਬਸਕ੍ਰਾਈਬਰ ਚੱਲਦੇ ਆ, ਉਹ ਘੱਟ ਸ਼ੋਅ ਕਰੇ ਜਾਂ ਵੱਧ ਸ਼ੋਅ ਕਰੇ। GST ਨਾ, ਓਨਲੀ GST, ਜੋ GST ਆ ਗਏ ਨਾ ਜੀ, ਬਾਕੀ ਟੈਕਸ ਖਤਮ ਹੋ ਗਏ। GST ਚ 50% 50% ਸਟੇਟ ਗਵਰਨਮੈਂਟ ਦਾ, 9% ਸਟੇਟ ਗਵਰਨਮੈਂਟ ਔਰ 9% ਸੈਂਟਰ ਗਵਰਨਮੈਂਟ। ਇੱਕ ਸਵਾਲ ਹੈ, 130 ਰੁਪਏ ਹੁੰਦਾ, ਪਰ ਕਈ ਵਾਰੀ ਜਿਹੜੇ ਕੇਬਲ ਆਪਰੇਟਰ ਨੇ 160 ਰੁਪਏ ਵੀ ਚਾਰਜ ਕਰਦੇ ਨੇ, ਉਹ ਕਹਿੰਦੇ ਕਿ ਸਾਡੀਆਂ ਹੋਰ ਖਰਚੇ ਨੇ 23 ਰੁਪਏ GST ਐਡ ਹੋ ਗਿਆ ਨਾ ਜੀ ਵਿੱਚ, 130 ਪਲੱਸ 23 ਰੁਪਏ GST, 153 ਤੇ ਵੈਸੇ ਬਣ ਗਏ ਨਾ। ਹਾਂ, ਉੱਤੇ ਤੁਹਾਨੂੰ ਰੇਟ ਕਿ ਇਦੋਂ ਵੱਧ ਕੋਈ ਵੀ ਕੇਬਲ ਆਪਰੇਟਰ ਰੇਟ ਲੈ ਹੀ ਨਹੀਂ ਸਕਦਾ, ਮਾਰਜਨ ਵੀ ਫਿਕਸ ਕਰਤੇ MSO ਦਾ। ਅਖਬਾਰ ਛਪੀ ਤੇ ਤੁਹਾਡੇ ਘਰ ਤੱਕ ਪਹੁੰਚਾਤੀ, ਹਾਕਰ ਨਹੀਂ। ਕੇਬਲ ਆਪਰੇਟਰ ਤਾਂ ਹਾਕਰ ਦਾ ਕੰਮ ਕਰਦਾ, ਸਿਗਨਲ ਕੈਰੀਅਰ ਆ, ਤੁਹਾਨੂੰ ਸਿਗਨਲ ਉਹ ਪਹੁੰਚਾਉਂਦਾ ਤੁਹਾਡੇ ਘਰ। ਆਪਰੇਟਰ ਘਟੇ ਆ, ਨਵੇਂ ਨਹੀਂ ਜੁੜੇ। ਇਹਦੇ ਵਿੱਚ ਕਾਰਨ ਇੱਕ ਆ, ਤੁਸੀਂ
अगर तुसी 7-8 साल तो देखो तो DTH आ गया। अज की डेट पहले 30 लाख डिब्बा चलता सी इत्थे, अगर अज तो 7-8 साल पहले चले जाइए तो अज इत्थे 18 लाख डिब्बा चलता, तो DTH की फिगर भी तुहाडे कोल है 17 लाख चलता। तो इहदा मतलब ओपरेटर जिहड़े है असी ये गिणदे भी तकरीबन 30,000 फैमिली जिहड़ी चलती पई सीगी, जिहदे 6,000-6,500 साडा ओपरेटर चल रहा है, अज ओपरेटर रह गया 5,000। ਪਿੰਡਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ 50-100 ਤੋਂ ਵੱਧ ਕਨੈਕਸ਼ਨ ਨਹੀਂ ਹੈਗੇ, ਅਤੇ ਇੱਕ ਓਪਰੇਟਰ ਜਿਹੜਾ 4 ਜਾਂ 5 ਜਾਂ 6 ਪਿੰਡ ਕਰਕੇ 500-700 ਕਨੈਕਸ਼ਨ ਕਰਕੇ ਮਸਾਂ 15-17,000 ਰੁਪਏ ਕਮਾਉਂਦਾ। ਉਹ ਜਦੋਂ ਹੀ ਇਹ ਜਿਵੇਂ ਕਰੋਨਾ ਲੱਗਿਆ ਏਰੀਆ ਸੀਲ ਹੋ ਗਏ ਅਤੇ ਪੇਮੈਂਟਾਂ ਨਹੀਂ ਇਕੱਠੀਆਂ ਹੋਈਆਂ ਅਤੇ ਬੰਦ ਹੋ ਗਏ ਏਰੀਏ, ਅਤੇ ਤੁਸੀਂ ਇਹ ਦੇਖਿਆ ਹੋਊਗਾ ਵੀ ਕਈ ਏਰੀਏ ਬਿਲਕੁਲ ਵਾਸ਼ ਹੋ ਚੁੱਕੇ ਇਸ ਵੇਲੇ। ਸੀਐਮ ਸਾਹਿਬ ਚੈੱਕ ਕਰ ਸਕਦੇ, ਆਡਿਟ ਕਰ ਸਕਦੇ, ਪਰ ਇੱਕ ਇਨਫੋਰਮੇਸ਼ਨ ਬ੍ਰੌਡਕਾਸਟਿੰਗ ਮਿਨਿਸਟਰੀ ਹੈ ਜਿਹਦੇ ਅੰਡਰ ਸਾਰੇ ਇਹੀ ਆਉਂਦੇ ਆ। ਉਹਦੇ ਬਾਅਦ ਉਹਨਾਂ ਨੇ ਟਰਾਈ ਬਣਾਈ ਹੈ ਜਿਹੜੀ ਆਮ ਕੋਰਟ ਤੋਂ ਵੀ ਉੱਪਰ ਹੈ, ਤੁਹਾਨੂੰ ਲੀਗਲ 'ਚ ਤੁਹਾਨੂੰ ਕਾਫੀ ਦੱਸਣਗੇ। ਹਾਂਜੀ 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 ਨਹੀਂ ਹੈ ਜੀ, ਇਹ ਸੈਂਟਰ ਗਵਰਨਮੈਂਟ ਕੋਲ ਵੀ ਨਹੀਂ ਹੈ। ਸੈਂਟਰ ਗਵਰਨਮੈਂਟ ਦਾ ਸਬਜੈਕਟ ਹੈ, ਸਟੇਟ ਗਵਰਨਮੈਂਟ ਕਲੀਅਰ ਹੀ ਨਹੀਂ ਕਰ ਸਕਦੀ ਉਹ ਤੁਹਾਡੇ ਕੋਲ। ਐਂਡ ਅਥਾਰਟੀ ਇਜ਼ ਹੀਅਰ ਇਨ ਟੈਲੀਕਾਮ ਰੈਗੂਲੇਟਰੀ ਅਥਾਰਟੀ ਆਫ ਇੰਡੀਆ। ਇਹ ਅਥਾਰਟੀ ਹੈ ਜੋ ਸਾਨੂੰ ਰੈਗੂਲੇਟ ਕਰਦੀ ਹੈ, ਐਂਡ ਇਟਸ ਅ ਵੈਰੀ ਰੈਗੂਲੇਟਡ ਸੈਕਟਰ, ਮਾਈਕਰੋ ਮੈਨੇਜ ਬਾਈ ਦੀ ਐਂਟਾਇਰ ਬਿਜ਼ਨਸ। ਅਕਾਊਂਟੇਬਿਲਟੀ ਪਾਰਟ, ਅਕਾਊਂਟੇਬਿਲਟੀ ਇਜ਼ ਡੈਫੀਨਿਟਲੀ, ਅਗਰ TRA ਰਾਈਟ ਆਫ ਵੇ, ਟੈਲੀਗ੍ਰਾਫ ਐਕਟ ਦੇ ਅੰਡਰ ਰਾਈਟ ਆਫ ਵੇ ਤੇ ਦੇਣਾ ਹੀ ਪੈਂਦਾ। ਤੇ ਰਾਈਟ ਆਫ ਆਪਣੇ ਕਸਟਮਰਸ ਨੂੰ, ਤੁਸੀਂ ਗਾਹਕਾਂ ਨੂੰ ਕੀ ਕਹਿਣਾ ਚਾਹੋਗੇ? ਹੁਣ ਸੀਐਮ ਨੇ ਤਾਂ 100 ਰੁਪਏ ਦਾ ਐਲਾਨ ਕਰਤਾ, ਉਹ ਤੁਹਾਡੇ 100 ਰੁਪਏ ਚਾਹੁੰਦੇ ਨੇ, ਤੁਸੀਂ ਕਹਿੰਦੇ ਹੋ ਦੇ ਨਹੀਂ ਸਕਦੇ, ਉਹ ਕੀ ਕਰਨ, ਤੁਸੀਂ ਕੀ ਕਰੋਗੇ? ਜਿਹੜੀ ਚੀਜ਼ DTH 500 ਰੁਪਏ ਦੇ ਰਿਹਾ, ਉਸ ਤੋਂ ਜ਼ਿਆਦਾ ਲੋਕਲ ਪ੍ਰੋਗਰਾਮਿੰਗ, ਉਸ ਤੋਂ ਜ਼ਿਆਦਾ ਚੈਨਲਸ ਅਗਰ ਤੁਹਾਨੂੰ 300 ਰੁਪਏ 'ਚ ਮਿਲ ਰਹੇ ਨੇ, ਤੇ ਜੇ ਤੁਸੀਂ ਉਹ ਅਗਰ ਬਰਬਾਦ ਕਰਨਾ ਹੈ ਤੇ ਕਰਕੇ 500 'ਚ ਜਾ ਸਕਦੇ ਹੋ। ਨਹੀਂ ਨਹੀਂ, ਪਰ ਸੀਐਮ ਸਾਹਿਬ ਨੇ ਤਾਂ ਕਹਿਤਾ ਉਹਨਾਂ ਵਾਸਤੇ, ਸੀਐਮ ਸਾਹਿਬ ਨੂੰ ਕਿਸੇ ਨੇ ਮਿਸਗਾਈਡ ਕੀਤਾ, ਐਕਚੁਅਲੀ ਸੀਐਮ ਸਾਹਿਬ ਨੂੰ ਮਿਸਗਾਈਡ ਕੀਤਾ। ਸਵਾਲ ਹੈ, ਉਹ ਕਹਿ ਰਹੇ ਨੇ ਮਿਸਗਾਈਡ ਕੀਤਾ, ਸੀਐਮ ਸਾਹਿਬ ਨੂੰ ਜਗ੍ਹਾ ਦਿੱਤਾ ਕਰਨ ਜਾ ਰਹੇ। ਦਾਰਾ ਜੀ, ਕੋਈ ਇਸ ਨੂੰ ਅਪੀਲ ਕੀਤਾ ਜਾਵੇ ਕਿਉਂਕਿ ਸਟੇਟ ਗਵਰਨਮੈਂਟ ਇਸ ਨੂੰ ਰੈਗੂਲੇਟ ਨਹੀਂ ਕਰਦੀ। ਅਸੀਂ ਨਾ ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸੇ ਲਈ ਕਰ ਰਹੇ ਹਾਂ ਵੀ ਸੀਐਮ ਸਾਹਿਬ ਨੂੰ ਪਤਾ ਲੱਗੇ, ਅਦਰਵਾਈਜ਼ ਇਹ ਤੇ ਜ਼ਰੂਰੀ ਗੱਲ ਹੈ। ਡੈਫੀਨਿਟਲੀ ਜੋ ਵੀ ਹੋਏਗਾ ਉਹ ਫੋਲੋ। ਮੇਰੇ ਤੋਂ ਸਵਾਲ ਲੈ ਲੈਂਦੀ ਇੱਕ ਪਲੀਜ਼ ਕਰ ਪਾਕੇ ਗਿੱਲ ਸਾਹਿਬ, ਇਲਜ਼ਾਮ ਇਹ ਲੱਗਦਾ ਪਿਛਲੇ 6 ਸਾਲਾਂ ਤੋਂ ਕਿ ਇੱਕ ਮਾਫੀਆ ਆ। 60 ਰੁਪਏ, ਇੱਕ ਮਿੰਟ ਭਾਈ ਜੀ, ਹਾਂਜੀ, 60 ਰੁਪਏ ਦਾ ਰੇਟ ਤੁਸੀਂ ਦੇਤਾ, ਕੀ ਉਹ ਫ੍ਰੀ ਟੂ 8 ਚੈਨਲ ਹੋਣਗੇ ਜਾਂ ਪੇਡ ਚੈਨਲ ਵਿੱਚ ਹੋਣਗੇ 160 ਰੁਪਏ ਦੇ? ਨਹੀਂ ਨਹੀਂ, ਉਹਦੇ ਚ 153 ਰੁਪਏ ਦੇ, 153 ਰੁਪਏ ਚ ਫ੍ਰੀ ਟੂ 8 ਚੈਨਲ 200 ਚੈਨਲ ਹੋਏਗਾ। ਸਾਰੇ ਪੇਡ ਨੇ ਜੀ, ਉਹ ਐਕਸਟਰਾ ਹੈ ਜੀ, ਉਹਦਾ ਰੇਟ ਪੇਡ ਚੈਨਲ ਦਾ ਰੇਟ ਬ੍ਰੌਡਕਾਸਟਰ ਸਪੈਸੀਫਾਈ ਕਰਦਾ ਹੈ, ਉਹਦੇ ਆਪਰੇਟਰ ਦਾ ਇਹ ਐਮਐਸ ਨੂੰ ਕੋਈ ਰੋਲ ਨਹੀਂ। ਇਹਦੇ ਚ 100 ਰੁਪਏ ਦੀ ਪੋਸੀਬਲ ਹੈ ਨਹੀਂ ਜੀ, ਕਿਸੇ ਤਰ੍ਹਾਂ ਵੀ ਨਹੀਂ ਪੋਸੀਬਲ। ਗਿੱਲ ਸਾਹਿਬ, ਇੱਕ ਬੜੀ ਆਰਟੀਕਲ ਹੋਇਆ ਹੈ, ਕੇਬਲ ਆਪਰੇਟਰ ਨੂੰ ਮਾਫੀਆ ਕਿਹਾ ਜਾਂਦਾ ਹੈ। ਵਿਧਾਨ ਸਭਾ ਮੇ ਵੀ ਨਵਜੋਤ ਸਿੰਘ ਸਿੱਧੂ ਨੇ ਕੇਬਲ ਆਪਰੇਟਰਾਂ ਨੂੰ ਮਾਫੀਆ ਕਿਹਾ, ਖੰਭਿਆਂ ਦੇ ਪੈਸੇ ਦੇ ਰਹੇ ਹਾਂ, ਇਨਫਰਾਸਟ੍ਰਕਚਰ ਦੇ ਪੈਸੇ ਦੇ ਰਹੇ ਹਾਂ, ਇੱਕ ਇੱਕ ਪੋਲ ਦੇ ਪੈਸੇ ਦੇ ਰਹੇ ਹਾਂ। ਪੰਜਾਬ ਐਗਰੀਮੈਂਟ ਆ ਜੀ, ਕਿੰਨਾ ਹੁੰਦਾ ਜੀ, ਕਿੰਨਾ ਕੀ ਹੁੰਦਾ ਦੱਸ ਸਕਦੇ ਹੋ? ਕਿੰਨੇ ਚਾਰਜ ਨਹੀਂ ਯੂਜ਼ ਕਰਦੇ, ਅਗਰ ਉਹ ਕਰਦੇ ਨੇ ਤੇ ਉਹਦੇ ਵੀ ਪੈਸੇ ਸਾਰੇ ਦੇ। ਸਾਰੇ ਸਾਲਾਂ ਦਾ ਦਿਖਾਇਆ
ਕੰਪਨੀ ਦਾ ਨਾਂ ਲੈ ਰਹੇ ਸੀ ਉਹ ਤਕਰੀਬਨ 500 ਕਰੋੜ ਦਾ ਇਲਜ਼ਾਮ ਲਾਇਆ ਜੀ 500 ਕਰੋੜ ਦਾ ਸਕੈਮ ਕੀਤਾ ਉਸ ਕੰਪਨੀ ਨੇ 1500 ਆਪਰੇਟਰ ਆਨਲੋਗ ਦਿਖਾ ਰਹੇ ਨੇ ਲੇਕਿਨ 6000 ਤੋਂ ਵੱਧ ਆਪਰੇਟਰ ਉਹਨਾਂ ਅੰਦਰ ਕੰਮ ਕਰਦੇ ਨੇ ਤੁਸੀਂ ਇੱਕ ਤੇ ਕੱਢੋ ਨਾ ਬਾਹਰ ਹਾਂਜੀ ਤੁਸੀਂ ਇੱਕ ਵੀ ਬਾਹਰ ਤੇ ਕੱਢੋ दूजी गल आ गई स्कैम है 500 करोड़ का इनक्वायरी करो एक कनेक्शन भी पहले तो लो ਫਿਰ ਤੁਸੀਂ 500 ਕਰੋੜ ਦੀ ਪਹਿਲੇ 100 ਰੁਪਏ ਦੀ ਰਫੀ ਲੱਭੋ ਫਿਰ 500 ਕਰੋੜ ਦੀ ਗੱਲ ਕਰੋ ਇਹਦਾ ਕਾਰਨ ਕੀ ਹੈ ਪੰਜਾਬ ਦੇ ਵਿੱਚ ਜਦੋਂ ਵੀ ਕੇਬਲ ਦਾ ਜ਼ਿਕਰ ਹੁੰਦਾ ਹੈ ਉਸ ਦੇ ਨਾਲ ਮਾਫੀਆ ਸ਼ਬਦ ਜੋੜ ਦਿੱਤਾ ਜਾਂਦਾ ਹੈ ਮਾਫੀਆ ਦੇ ਜੀ ਦੇਖੋ ਇਹ 30,000 40,000 ਦੀ ਲਾਟਰੀ ਪਾ ਕੇ ਤੇ ਇੱਕ ਬੰਦੇ ਨੂੰ ਠੇਕਾ ਮਿਲਦਾ ਸ਼ਰਾਬ ਦਾ ਹਾਂਜੀ ਉਹ 100 ਬੰਦਿਆਂ 'ਚੋਂ ਇੱਕ ਨੂੰ ਮਿਲਦਾ ਬਾਕੀਆਂ ਚਲੇ ਜਾਂਦੇ ਤੇ ਉਹ ਵੀ ਮਾਫੀਆ ਜਿਹੜਾ ਮਾੜਾ ਮੋਟਾ ਕੰਮ ਚੱਲਦਾ ਹੈ ਲੈਂਡ ਵੀ ਮਾਫੀਆ ਹਾਂਜੀ ਇਹ ਸੈਂਡ ਵੀ ਮਾਫੀਆ ਇਹਦੇ 5-7 ਟਰਾਂਸਪੋਰਟ ਵੀ ਮਾਫੀਆ ਇਹ ਤੇ ਹੁਣ ਕੀ ਕਹਿ ਸਕਦੇ ਆ ਵੀ ਮਾਫੀਆ ਕਹਿ ਕੇ ਕੀ ਲੈਣਾ ਚਾਹੁੰਦੇ ਨੇ ਇਹ ਤੇ ਉਹਨਾਂ ਨੂੰ ਪਤਾ ਜੀ ਵੱਡੇ ਬੰਦੇ ਨੇ ਮਾਫੀਆ ਵੀ ਆ ਜੀ ਤੁਹਾਨੂੰ 10 ਰੁਪਏ ਦੇ ਦਿੰਦਾ ਹਾਂ ਜੀ ਪਾਓ ਜਿਹੜੇ ਤੁਹਾਨੂੰ ਵਿਧਾਨ ਸਭਾ ਚ ਕਹਿ ਰਹੇ ਕਰੂ ਕਰੂ ਹਾਂ ਜੀ ਉਹ ਕਰਾਂਗੇ ਕਰਾਂਗੇ ਗੱਲ ਐਨੀ ਸੀ ਵੀ ਪੋਲਸ ਪੀਐਸਪੀਸੀਐਲ 200 ਰੁਪਏ ਪਰ ਪੋਲ ਪਰ ਐਨਮ ਲੈਂਦੇ ਜੀ ਹਾਂਜੀ 200 ਰੁਪਏ 50,000 ਪੋਲ ਤੱਕ ਔਰ 50,000 ਤੋਂ ਉੱਪਰ 1,00,000 ਪੋਲ ਤੱਕ 185 ਰੁਪਏ ਔਰ 1,00,000 ਪੋਲ ਤੋਂ ਉੱਪਰ ਵੀ ਯੂਜ਼ ਕਰਦਾ ਤੇ 175 ਰੁਪਏ ਪਰ ਯਾਰ ਲੈਂਦਾ ਸੀਐਮ ਚੰਨੀ ਨੇ ਕਿਹਾ ਉਹਦੇ ਮੁਤਾਬਕ ਐਗਰੀਮੈਂਟ ਹੈ ਜੀ ਪੀਐਸਸੀ ਦੀ ਸਰ ਜਿਹੜੇ ਤੁਸੀਂ ਕੌਂਟ ਦੇ ਨੋਣੀ ਕਿਹਾ ਯੂਜ਼ ਕਰਦੇ ਤੇ ਤੁਹਾਨੂੰ ਜ਼ਿਆਦਾ ਪਤਾ ਹੋਣਾ ਨਹੀਂ ਟੈਲੀਫੋਨ ਦੇ ਕੰਮ ਸੀਐਮ ਜੀ ਕਹਿ ਰਹੇ ਸੀਐਮ ਨੂੰ ਮਿਸਗਾਈਡ ਕੀਤਾ ਜਾ ਰਿਹਾ ਕੌਣ ਮਿਸਗਾਈਡ ਇਹ ਤਾਂ ਤੁਸੀਂ ਦੱਸੋ ਤੁਹਾਨੂੰ ਇਹ ਤਾਂ ਜੀ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਅਸੀਂ ਕਿਵੇਂ ਦੱਸ ਸਕਦੇ ਨਹੀਂ ਮੈਂ ਨਹੀਂ ਕੋਡ ਕੀਤਾ ਭਾਜੀ ਨੇ ਕੀਤਾ ਦੇਖੋ ਇੱਕ ਗੱਲ ਉਹ ਹੁਣ ਲੁਧਿਆਣੇ ਬੈਠ ਕੇ ਇੱਕ ਗੱਲ ਕਰਦੇ ਆ ਲੁਧਿਆਣੇ ਬੈਠ ਕੇ ਇੱਕ 3-wheeler ਵਾਲੇ ਨੂੰ ਕਹਿੰਦੇ ਆ ਵੀ ਤੇਰਾ ਚਲਾਨ ਹੋਇਆ 1 ਰੁਪਿਆ ਜਮ੍ਹਾਂ ਕਰਾ ਕੇ ਕਾਗਜ਼ ਲੈ ਜਾ ਭਾਈ ਜੱਜ ਸਾਹਿਬ ਨੂੰ ਜਦੋਂ ਕਹੋਗੇ ਨਾ 1 ਰੁਪਿਆ ਉਹਨੇ ਅੰਦਰ ਕਰ ਦੇਣਾ ਜੀ ਕੀ ਛੱਡ ਦੂਗਾ ਜੱਜ ਸਾਹਿਬ ਛੱਡ ਦੇਣਗੇ 1 ਰੁਪਿਆ ਨਾਲ ਇੱਕ ਸਿਸਟਮ ਬਣਿਆ ਵੀ ਆਰਸੀ ਨਹੀਂ ਹੈ ਤੇ ਇੰਨੇ ਪੈਸੇ ਇੰਸ਼ੋਰੈਂਸ ਨਹੀਂ ਹੈ ਤੇ ਇੰਨੇ ਪੈਸੇ ਇੱਕ ਚੀਜ਼ ਹੈ ਤੁਹਾਡੇ ਕਹਿਣ ਦੇ ਉੱਤੇ ਅਗਰ ਲਾਗੂ ਹੋ ਜਾਂਦਾ ਤੇ ਬਹੁਤ ਵਧੀਆ ਗੱਲ ਹੈ ਅਸੀਂ ਵੈਲਕਮ ਕਰਦੇ ਹਾਂ ਰੁਜ਼ਗਾਰ ਨਾ ਖੋਵੋ ਅਸੀਂ ਬਹੁਤ ਔਖਾ ਰੁਜ਼ਗਾਰ ਪੈਦਾ ਕੀਤਾ ਸਾਰੀ ਜ਼ਿੰਦਗੀ ਲੰਘੀ ਹੁਣ ਮਗਰਲੇ ਪੜਾ ਤੇ ਆ ਸਾਨੂੰ ਰਿਟਾਇਰ ਤਾਂ ਹੋ ਰਹੇ ਤੇ ਉਹ ਇਹਦੇ ਵਿੱਚ ਸਰਕਾਰ ਵੀ 58 ਸਾਲ ਦਿਆਂ ਨੂੰ ਰਿਟਾਇਰ ਕਰਦੀ ਆ ਅਸੀਂ 50-55 ਸਾਲ ਦੇ ਹੋ ਗਏ ਸਾਨੂੰ 5-4 ਸਾਲ ਕੱਢ ਲੈਣ ਦਿਓ ਵੈਸੇ ਹੀ ਨਹੀਂ ਟਰਾਈ ਨੇ ਛੱਡਣਾ ਸਾਨੂੰ ਉਧਰੋਂ DTH ਖਾ ਗਿਆ ਮਾਰਕੀਟ ਉਧਰੋਂ ਆ ਫੋਨ ਖਾ ਗਿਆ ਉਧਰੋਂ ਐਪ ਖਾ ਗਈ ਉਧਰੋਂ OTT ਖਾ ਗਿਆ ਸਕਰੀਨਾਂ ਦਾ ਸਾਰੀਆਂ ਇੱਥੇ ਸ਼ਿਫਟ ਹੋਈ ਜਾਂਦੀਆਂ ਤੁਸੀਂ ਅੱਗਾ ਸੋਚੋ ਅੱਗੇ ਜਾਣਾ ਕਿੱਥੇ ਆ ਖੂਹ ਦੇ ਵਿੱਚ ਕਿਉਂ ਸਿੱਟੀ ਜਾਂਦੇ ਇਕੱਠੇ ਕਰਕੇ ਸਾਰਿਆਂ ਨੂੰ ਨਾਲੇ ਤਾਂ ਦਰਸ਼ਕ ਇੱਕ ਮਿੰਟ ਬਾਈ ਜੀ ਮੈਨੂੰ ਗੱਲ ਕਰ ਲੈਣ ਦਿਓ ਨਾਲੇ ਪਹਿਲਾਂ ਟਰਾਈ ਨੇ ਇਹੀ ਡਰਾਮਾ ਕੀਤਾ ਬਾਈ ਜੀ ਵੀ ਅਸੀਂ ਦਰਸ਼ਕ ਨੂੰ ਸਸਤੀ ਕੇਬਲ ਦੇਵਾਂਗੇ ਕਿਹੜੀ ਸਸਤੀ ਮਿਲੀ ਦੱਸ ਦਿਓ ਜੀ ਟਰਾਈ ਨੇ ਜਿਹੜਾ ਕਾਨੂੰਨ ਬਣਾਇਆ ਜਿਹੜੀ ਆ ਰੈਗੂਲੇਟਰੀ ਅਥਾਰਟੀ ਨੇ ਆਹ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਾਨੂੰਨ ਵੀ ਉਹਨਾਂ ਨੇ ਬਣਾਇਆ ਕਿਹੜੀ ਕੇਬਲ ਸਸਤੀ ਹੋਈ ਜੀ NTO-1 ਜਦੋਂ 2 ਸਾਲ ਪਹਿਲੇ ਆਇਆ ਤੇ ਕੇਬਲ ਮਹਿੰਗੀ ਹੋ ਗਈ ਤੇ NTO-2 ਲਾਗੂ ਹੋ ਗਿਆ ਜਿਹੜਾ ਕਿ ਹੁਣ ਅਸੀਂ ਰੋ ਪਿੱਟ ਕੇ 3 ਮਹੀਨੇ ਲਈ ਅੱਗੇ ਐਕਸਟੈਂਸ਼ਨ ਲਈਏ ਉਹ ਮਾਰਚ ਵਿੱਚ ਉਹ ਲਾਗੂ ਕਰ ਦੇਣਾ ਉਹਨਾਂ ਨੇ ਇੱਕ ਮਿੰਟ ਉਹਦੇ ਨਾਲ ਤਕਰੀਬਨ 70% ਪੇ ਚੈਨਲ ਦੇ ਰੇਟ ਵੱਧ ਗਏ 70% ਭਾਜੀ 100 ਰੁਪਏ ਦੇ ਵਿੱਚ ਬੇਨਤੀ ਸੁਣਿਓ ਮੇਰੀ ਇੱਧਰ ਉਹ ਭਰਾਵੋ 100 ਰੁਪਏ ਦੇ ਵਿੱਚ ਅਸੀਂ ਕੇਬਲ ਸਟਾਰਟ ਕੀਤੀ ਸੀ 1990 ਦੇ ਵਿੱਚ 100 ਰੁਪਏ 'ਚ ਮੈਂ ਫਾਊਂਡਰ ਮੈਂਬਰ ਹਾਂ ਸਾਰੇ ਫਾਊਂਡਰ ਮੈਂਬਰ ਹਾਂ ਇੰਡਸਟਰੀ ਦੇ ਅਤੇ 31 ਸਾਲ ਹੋ ਗਏ 31 ਸਾਲ ਬਾਅਦ ਫਿਰ 100 ਰੁਪਏ ਦੀ ਦੇ ਦਿਓ ਜੀ ਕੋਈ ਇੱਕ ਚੀਜ਼ ਹੋਰ ਵੀ ਤਾਂ ਬਰਾਬਰ ਕਰ ਦਿਓ ਉਹ ਯਾਰ ਉਹ ਇੱਕ ਮਿੰਟ ਯਾਰ ਉਹ ਜਿਹੜਾ ਲੀਟਰ ਪੈਟਰੋਲ ਬੇਨਤੀ ਸੁਣਿਓ ਬਾਈ ਜੀ ਮੇਰੀ ਵੀ ਸਭ ਤੋਂ ਜ਼ਰੂਰੀ ਹੈ ਡੀਜ਼ਲ ਡੀਜ਼ਲ ਨਾਲ ਤੁਹਾਡਾ ਕਣਕ ਝੋਨਾ ਹੋਣਾ ਉਹਦੇ ਨਾਲ ਤੁਹਾਡਾ ਆਟਾ ਆਉਣਾ ਡੀਜ਼ਲ ਨਾਲ ਤੁਹਾਡਾ ਸਾਰੀ ਟਰਾਂਸਪੋਰਟੇਸ਼ਨ ਚੱਲਣੀ ਗੈਸ ਨਾਲ ਤੁਹਾਡੇ ਘਰ ਚੱਲਣੇ ਉਹ ਯਾਰ ਉਹਨੂੰ ਵੀ ਲੈ ਆਓ ਉਸੇ ਰੇਟ 'ਤੇ ਆਟਾ ਵੀ ਲਿਆਓ ਉਸੇ ਰੇਟ 'ਤੇ ਜਿਹੜਾ ਜ਼ਰੂਰੀ ਖਾਣਾ ਕੇਵਲ ਖਾਣੀ ਦਾ ਜ਼ਰੂਰੀ ਨਹੀਂ ਜਿਹਨੂੰ ਨਹੀਂ ਪੜਤੇ ਚਾਹੁੰਦੀ ਨਾ ਦੇਖੂ
आटा दाल का खाना लोगों ने वह 100 रुपये से लिया दौ डीजल का करो ना उस रेट के जोड़ा 1990 रेट से लिया बाकी चीजा भी एक मिनट मैं बोल रहा देखो एक रुपये तो होजूगा चलान चुकूगा एक रुपये का फैसला बस करो हुण मैं जवाब देवां तुहानू भाजी बेनती ना मेन आइडिया मैं समझ गया दोस्त जो तुसीं कहना चाहुंदे मैं समझ गया मेरी बेनती सुणियो बाई जी अज ते कर गौरमेंट जो भी कहती है भी असी ए करना जा कोई रेट फिक्स कर दी कोई टैक्स घटा कोई बिजली की दर घटा कोई काम गौरमेंट करती है वो कोई नोटिफिकेशन जारी करती है वो कोई कमेटी बनती है वो कोई व्यूज लेंदी है कमेटी तो उदू बाद कोई नोटिफिकेशन जारी होंगी फिर कानून थले लागू होंगे कि बिना कमेट बिना नोटिफिकेशन तो हो जू असी तो हथ बन के बेनती करते हैं भी तुम नोटिफिकेशन तो जारी कर दौ सी एम साहब सानू पता तो लगे वो नोटिफिकेशन लैके असं किसी पूछने वाले तो बनीए भी यदा बेस की आ किसी नाल भाई साहब डिस्कस किसी केबल ऑपरेटर नाल डिस्कस नहीं होया किसी नाल भी कोई कमेटी ने इनू वेरीफाई नहीं किया कोई ब्रॉडकास्टर नाल मीटिंग करो कोई ट्राई नाल गल करो आपे पता लग जाए जी देखो जे जे सरकार किसी नूं मारन दे उत्ते ही आ जाए तो फिर जिम्मेवारी तो मरन वाले ही पैनी होंदी है ये तो मारन वाला काम ही है केबल ऑपरेटरां नूं सरकार दा एक मिनट आ लीगल दा तुसीं करो पहला अगला स्टैप का बेनती यह है जी सब तो पहला तो असी सी एम साहब वैसे ही समा मंगा भी सानू गाइड तो कर दौ 100 रुपये देनी किवें है जी केवल असी भी उन्होंने बेनती कर जावे सानू जो वो समा दे असी जरूर उन्होंने मिल के 5-7-10-50 बंदे उन्होंने बेनती करा सानू समझा दौ जी सोच किवें जाती है जे पॉसीबल है तो असी देने तैयार हाँ जे पॉसीबल हो सू समझा दे भी ए पॉसीबल है तो असी भी कर लाँगे जी बेनती कर सकते सरकार नूं जे सरकार वालों रिलीफ ना मिलेगी फिर कोई रीगल लीगल रिलीफ लैन की कोशिश करांगे मैं उस सवाल का जवाब दिता भाजी उस by the regulator, stipulated by central government. The state government has got no role in this. ਵਿੱਚੋਂ ਹੀ ਰੀਪ੍ਰਜੈਂਟੇਟਿਵ ਆਏ ਹੋਏ ਆ ਹੁਣ ਸਾਰੇ ਜਣੇ ਇੱਥੇ ਬੈਠ ਨਹੀਂ ਸਕਦੇ ਇਸ ਕਰਕੇ ਥੋੜ੍ਹੇ ਜਿਹੜੇ ਬੰਦੇ ਆ ਵੀ ਸਾਈਡ 'ਤੇ ਬੈਠੇ ਮੈਂ ਦੱਸਣਾ ਇਹ ਚਾਹੁੰਦਾ ਸਭ ਤੋਂ ਪਹਿਲਾਂ ਕਿ ਅਸੀਂ ਇਹ ਇੰਡਸਟਰੀ 1990 ਤੋਂ ਆਲਮੋਸਟ ਸਾਰੇ ਕੇਬਲ ਆਪਰੇਟਰ ਭਰਾ ਚਲਾ ਰਹੇ ਹਾਂ ਜਦੋਂ ਕਿ ਕੋਈ ਵੀ ਰੈਗੂਲੇਟ ਨਹੀਂ ਸੀ ਕਰਦਾ ਇਸ ਇੰਡਸਟਰੀ ਨੂੰ ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਇਹ ਕੇਬਲ ਟੀ ਵੀ ਇੰਡਸਟਰੀ ਕਿਵੇਂ ਬਣਾਈ ਆ ਸਾਡੇ ਸਾਰਿਆਂ ਦੇ ਉਦੋਂ ਮੁੱਛ ਫੁੱਟਦੀ ਸੀ ਅੱਜ ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬੱਚੇ ਉਦੋਂ ਵੱਡੇ ਹੋ ਗਏ ਜਿੱਦਿਆਂ ਨੇ ਅਸੀਂ ਇਹ ਕੇਬਲ ਸ਼ੁਰੂ ਕੀਤੀ ਸੀ ਅੱਜ ਸਮਝ ਲਓ ਤੁਸੀਂ ਆਲਮੋਸਟ 31-32 ਸਾਲ ਹੋ ਗਏ ਸਾਨੂੰ ਕੇਬਲ ਟੀ ਵੀ ਇੰਡਸਟਰੀ ਚਲਾਉਂਦਿਆਂ ਨੂੰ ਜਿਨ੍ਹਾਂ ਲੋਕਾਂ ਨੇ ਵੀ ਅੱਜ ਤੋਂ 30-31 ਸਾਲ ਪਹਿਲਾਂ ਆਪਦਾ ਕੈਰੀਅਰ ਸਟਾਰਟ ਕੀਤਾ ਸੀ
किसी ने पोलीटिकल कैरियर स्टार्ट किया तो अज वो किहड़े-किहड़े अहुदिआं दे उत्ते पहुँचे हुए आ अपने आप ही लीडर साहबान सारे देख सकते हैं कि अज तो 31 साल पहला पहले से फिक्स्ड है उसमें से हमें जो हिस्सा मिलता है 65 रुपये टोटल हमें आते हैं 65+ अगर 20-30 रुपये और आते हैं वैसे ही हम 100 रुपये से नीचे केबल टीवी चला रहे हैं आज उसमें हमारे खर्चे भी नहीं निकलते हैं तो अब और अगर 100 रुपये में केबल टीवी चलेगा तो उसमें ब्रॉडकास्टर क्या लेगा एमएसओ क्या लेगा और केबल ऑपरेटर क्या लेगा इसमें 3 स्टेक होल्डर हैं पहले आपको समझना पड़ेगा इसमें 3 स्टेक होल्डर हैं एक केबल ऑपरेटर है जो लास्ट माइल ऑपरेटर कहलाता है LCO उसके ऊपर MSO है जो कंसोलिडेटर है उसके ऊपर ब्रॉडकास्टर है पे चलन का रेट ब्रॉडकास्टर फिक्स करता है MSO को अपनी कंसोलिडेशन के लिए वो जो 55% बेसिक का रेट मिलता है और 10% कमीशन मिलती है और 45% बेसिक का रेट केबल ऑपरेटर को मिलता है और 10% कमीशन मिलती है यही केबल ऑपरेटर की कमाई है इससे ज्यादा कमाई नहीं है केबल ऑपरेटर की यही समझाने के लिए तो कितने लोग इससे इफेक्ट हो रहे हैं कितने आज की तारीख में जी 25,000 परिवार इफेक्ट हो रहे हैं इससे तो हाँ जी बिल्कुल जी हम लीगल रिकोर्स फॉलो करेंगे हम हाईकोर्ट अप्रोच करेंगे जी इसके लिए गिल साहब ये बताएं कि मुख्यमंत्री ने आपके साथ कोई किसी के साथ सलाह मशवरा किया है या कोई कमेटी बना के कोई उसकी जो एज पर आर इंफॉर्मेशन अभी तक हमारे कम्युनिटी में से केबल ऑपरेटर कम्युनिटी में से किसी से कोई मीटिंग नहीं की गई देखो जी मैं सीएम साहब के बारे में ऐसा नहीं बोल सकता बट हाँ हमारे से कोई मीटिंग नहीं हुई मैं अगेन आई वांट टू स्पेसिफाई दैट सर उनकी स्टडी होगी और मेरे हिसाब से स्टडी नहीं है दैट्स व्हाट आई कैन से सीएम साहब एक काम कर सकते हैं केवल सस्ती करने वास्ते एक काम कर सकते हैं सीएम साहब केवल सीएम साहब एक काम कर सकते हैं केवल को सस्ता करने के लिए जीएसटी में रिलीफ दिला दें पंजाब को ब्रॉडकास्टर तो रिलीफ दिला दें केवल ऑपरेटर तो आपकी स्टेट का है कोई बाहर से तो आया नहीं केवल ऑपरेटर रोजगार तो आपकी स्टेट को मिला है तो आप ब्रॉडकास्टर से हमें रिलीफ दिला दो 18% GST है उसमें रिलीफ दिला दो तो हम वो ही पास ऑन कर देते हैं आगे हमारे साथ बैठकर मीटिंग करें हमें बुलाएं हम उनको सुझाव दे सकते हैं कि अगर केबल के रेट कम करने तो ये तरीके हैं कर लें ब्रॉडकास्टर का रेट कम करवा दें मीटिंगें करें उनके साथ और रेट कम हो सकता है 300 से कितना कम हो सकता है डिपेंड करता है 18% जी 18% तो GST है ठीक है सर सर जिस तरह से जो छोटे केबल ऑपरेटर हैं उनको लेकर बात कही जा रही है कि केबल माफिया का जो प्रोनाउंसिएशन है आप भी करेंगे केबल माफिया कहा जा रहा है तो अगर देखा जाए एक केबल का ही पंजाब में कब्जा है तो उस पर क्या कहेंगे सर सर नहीं एक केबल का कब्जा नहीं है ऑलरेडी अभी अभी स्टेटमेंट दी है हरजीत जी ने कम से कम 6 केबल पंजाब में चल रहे हैं उसके अलावा रिलायंस चल रहा है एयरटेल चल रहा है और DTH तो चल ही रहा है जिसके 17,000 17 लाख बॉक्स चल रहे हैं पंजाब में तो मोनोपोली कहाँ से होगी